ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਸਵੇਰ ਦਾ ਟਾਈਮ ਹੋ ਗਿਆ ਤਕਰੀਬਨ, ਇੱਥੇ ਵੱਜ ਚੁੱਕੇ ਨੇ 8:30। ਬੱਚੇ ਆਪਣੇ ਚਲੇ ਗਏ ਨੇ ਸਕੂਲ, ਤਿੰਨੋਂ ਬੇਟੀਆਂ ਪੜ੍ਹਨ ਚਲੇ ਗਈਆਂ ਨੇਗੀਆਂ, ਅਤੇ ਇਹਨਾਂ ਦੇ ਪਾਪਾ ਚਲੇ ਗਏ ਨੇ ਸ਼ੋਪ 'ਤੇ। ਉਸ ਤੋਂ ਬਾਅਦ ਮੈਂ ਸਭ ਤੋਂ ਪਹਿਲਾਂ ਮੇਰਾ ਕੰਮ ਕੀ ਸੀ, ਮੈਂ ਕਹਿੰਦਾ ਚਲੋ ਆਪਣੇ ਜਿਹੜੇ ਕੱਪੜੇ ਆ ਆਪਾਂ ਉਹ ਧੋਣੇ ਪਾ ਦਈਏ, ਜਿੰਨੇ ਚਿਰ ਆਪਣੇ ਜਿਹੜੇ ਹੋਰ ਕੰਮ ਨੇ ਆਪਾਂ ਖਤਮ ਕਰਾਂਗੇ, ਅਤੇ ਉਹਨਾਂ ਟਾਈਮ ਦੇ ਵਿੱਚ ਜਿਹੜੇ ਆਪਣੇ ਕੱਪੜੇ ਨੇ ਧੋਤੇ ਜਾਣਗੇ, ਚਲੋ ਆਪਣਾ ਨਾਲ ਦੀ ਨਾਲ ਆ ਜਿਹੜਾ ਨਾ ਆਪਣਾ ਕੰਮ ਖਤਮ ਹੋ ਜੂ, ਹੈ ਨਾ। ਅਤੇ ਨਹੀਂ ਤਾਂ ਆਪਾਂ ਨੂੰ ਅਲੱਗ ਤੋਂ ਟਾਈਮ ਕੱਢਣਾ ਪਊਗਾ ਕੱਪੜੇ ਧੋਣ ਵਾਸਤੇ, ਹੈ ਨਾ, ਉਹਨਾਂ ਜਿਹੜਾ ਆਪਾਂ ਨੂੰ ਫ੍ਰੀ ਬੈਠਣਾ ਪਊਗਾ। ਅਤੇ ਮੈਂ ਕਿਹਾ ਚਲੋ ਕੰਮ ਕਰਦੇ ਕਰਦੇ ਆਪਣੇ ਜਿਹੜੇ ਕੱਪੜੇ ਨੇ ਉਹ ਧੋਏ ਜਾਣਗੇ। ਹਾਂਜੀ, ਇੱਥੇ ਮੈਂ ਨਾ ਸਾਰਾ ਅੰਦਰੋਂ ਝਾੜੂ ਵਗੈਰਾ ਲਗਾ ਲਿਆ ਹੀ ਸੀਗੀ, ਬਿਲਕੁਲ ਸਾਰਾ, ਜਿਵੇਂ ਕਿਚਨ ਦੇ ਵਿੱਚੋਂ, ਹੈ ਨਾ, ਰੂਮ ਵਗੈਰਾ 'ਚੋਂ, ਬਰਾਂਡੇ 'ਚੋਂ। ਅਤੇ ਇੱਥੇ ਮੈਂ ਆ ਗਈ ਸੀ ਬਾਹਰਲੀ ਸਾਈਡ, ਦੇਖੋ ਅੱਜ ਇੰਨੀ ਧੁੱਪ ਚੜ ਗਈ ਮੈਨੂੰ ਝਾੜੂ ਲਗਾਉਂਦੀ ਲਗਾਉਂਦੀ ਨੂੰ, ਇਹ ਤਕਰੀਬਨ ਇੱਥੇ ਟਾਈਮ ਹੋ ਗਿਆ ਸੀਗਾ। ਹਾਂਜੀ, 8:30 ਸ਼ਾਇਦ 9:15 ਕੁਛ ਇੱਦਾਂ ਦਾ ਟਾਈਮ ਸੀਗਾ, 8 ਵਜੇ ਸੀ ਜਦੋਂ ਮੈਂ ਮਸ਼ੀਨ 'ਚ ਪਾਏ ਸੀ ਕੱਪੜੇ। ਉਸ ਤੋਂ ਬਾਅਦ ਅੰਦਰ ਡਸਟਿੰਗ ਵਗੈਰਾ ਕੀਤੀ, ਅਤੇ ਆਪਣਾ ਝਾੜੂ ਵਗੈਰਾ ਲਗਾਏ, ਅਤੇ ਭਾਂਡੇ ਮੈਂ ਹਲੇ ਇਕੱਠੇ ਕਰਕੇ ਰੱਖ ਦਿੱਤੇ ਨੇ, ਬਰਤਨ ਵਗੈਰਾ। ਮੈਂ ਕਿਹਾ ਚਲੋ ਨਾ ਆਪਾਂ ਵੀ ਪਹਿਲਾਂ ਝਾੜੂ ਦਾ ਕੰਮ ਨਿਬੇੜ ਦਈਏ, ਭਾਂਡੇ ਤਾਂ ਚਲੋ ਆਪਣੇ ਅੰਦਰਲਾ ਕੰਮ ਆ, ਹੈ ਨਾ, ਆਪਾਂ ਬਾਅਦ ਵਿੱਚ ਕਰਾਂਗੇ, ਅਤੇ ਪਹਿਲਾਂ ਬਾਹਰਲਾ ਕੰਮ ਆ ਜਿਹੜਾ ਸਾਰਾ ਆਪਾਂ ਉਹ ਕਰ ਦਈਏ, ਹੈ ਨਾ, ਖਤਮ। ਅਤੇ ਬਾਕੀ, ਹੈ ਨਾ, ਜਿਹੜੇ ਵੀ ਆਪਣੇ ਚੈਨਲ 'ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਵੀ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਅਤੇ ਇੱਦਾਂ ਹੀ ਆਪਣੇ ਜਿਹੜੇ ਚੈਨਲ ਨਾਲ, ਵੀਡੀਓ ਨਾਲ ਤੁਸੀਂ ਬਣੇ ਰਹੋ, ਪਲੀਜ਼ ਇੱਦਾਂ ਹੀ ਆਪਣਾ ਜਿਹੜਾ ਸਪੋਰਟ ਆ ਸਾਨੂੰ ਦਿੰਦੇ ਰਹੋ, ਅਤੇ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਨੇ ਅੱਗੇ ਵਧਣਾ, ਇੱਥੇ ਤੱਕ ਵੀ ਤੁਹਾਡੀ ਸਪੋਰਟ ਨਾਲ ਆਏ ਹਾਂ। ਆਪਣਾ ਚੈਨਲ ਮੋਨੋ ਹੋਇਆ ਉਹ ਵੀ ਤੁਹਾਡੇ ਕਰਕੇ ਹੋਇਆ, ਤੁਹਾਡੇ ਸਾਰਿਆਂ ਦੀ ਸਪੋਰਟ ਨਾਲ। ਹਾਂਜੀ, ਇਕੱਲੇ ਆਪਾਂ ਹੈ ਨਾ ਕੁਛ ਵੀ ਨਹੀਂ ਕਰ ਸਕਦੇ, ਹੈ ਨਾ, ਜੇਕਰ ਆਪਣੀ ਸਾਰੇ ਮਦਦ ਕਰਨਗੇ, ਸਪੋਰਟ ਕਰਨਗੇ, ਫਿਰ ਹੀ ਆਪਾਂ ਕੁਛ ਨਾ ਕੁਛ, ਕੋਈ ਵੀ ਕੰਮ ਆਪਾਂ ਚਲਾਉਂਦੇ ਹਾਂ, ਚਾਹੇ ਕੋਈ ਵੀ ਕੱਪੜੇ ਦਾ ਕੰਮ ਆ, ਕੋਈ ਵੀ ਕੰਮ ਆ, ਹੈ ਨਾ, ਯਾਨੀ ਕੋਈ ਵੀ ਸ਼ੌਪ ਆ ਨਾ, ਜਦੋਂ ਆਪਾਂ ਸਾਰੇ ਇੱਕ ਦੂਜੇ ਦੀ ਭੈਣ ਭਾਈ ਦੀ ਸਪੋਰਟ ਕਰਾਂਗੇ, ਫਿਰ ਉਹ ਕੰਮ ਚੱਲਦਾ ਹੁੰਦਾ, ਫਿਰ ਉਹ ਕੰਮ ਅੱਗੇ ਵੱਧਦਾ ਹੁੰਦਾ, ਹੈ ਨਾ। ਇਹ ਨਹੀਂ ਹੈਗਾ ਵੀ ਆਪਾਂ ਕੋਈ ਕੰਮ ਸ਼ੁਰੂ ਕਰਕੇ ਬਹਿ ਗਏ ਅਤੇ ਬਸ ਆਪਾਂ ਆਪਣੇ ਆਪ ਹੀ, ਹੈ ਨਾ, ਸਾਰਾ ਕੁਛ ਕਰ ਲਾਂਗੇ, ਹੈ ਨਾ, ਆਪਣੇ ਆਪ ਹੀ ਸੇਲ ਕਰ ਦਾਂਗੇ, ਇਹ ਨਹੀਂ ਹੁੰਦਾ ਹੈਗਾ। ਸਾਰਿਆਂ ਦੀ ਸਪੋਰਟ ਨਾਲ ਆਪਣਾ ਕੋਈ ਵੀ ਕੰਮ ਆ ਜਿਹੜਾ ਚੱਲਦਾ, ਅਤੇ ਆਪਣਾ ਚੈਨਲ ਵੀ ਗਰੋ ਹੋਇਆ, ਉਹ ਵੀ ਤੁਹਾਡੇ ਸਪੋਰਟ ਨਾਲ ਹੋਇਆ, ਸਾਰਿਆਂ ਦੇ ਨਾਲ। ਤੁਸੀਂ ਇੱਥੇ ਤੱਕ ਬਹੁਤ ਪਿਆਰ ਦਿੱਤਾ, ਅਤੇ ਅੱਗੇ ਵੀ ਆਪਣਾ ਜਿਹੜਾ ਪਿਆਰ ਹੈ ਇੱਦਾਂ ਦਿੰਦੇ ਰਹੋ, ਅਤੇ ਪਲੀਜ਼ ਇੱਦਾਂ ਹੀ ਆਪਣੇ ਜਿਹੜੇ ਸੋਹਣੇ ਸੋਹਣੇ ਕਮੈਂਟ ਨੇ ਉਹ ਕਰਦੇ ਰਹੋ। ਹਾਂਜੀ, ਇੱਥੇ ਮੈਂ ਸਾਰਾ ਬਾਹਰਲੀ ਸਾਈਡ ਲਗਾਤਾ ਸੀ ਝਾੜੂ, ਅਤੇ ਇੱਥੇ ਆ ਗਈ ਸੀ ਮੈਂ ਆਪਣੀ ਸ਼ੋਪ 'ਤੇ, ਹੈ ਨਾ, ਅਤੇ ਥੋੜ੍ਹੀ ਮੋਟੀ ਜਿਹੀ ਚੱਕਰ ਜੀ ਲੱਗੀ ਸੀ ਕਰਨ, ਹੈ ਨਾ, ਜਿਵੇਂ ਕਿ ਆਪਾਂ ਕੋਈ ਵੀ ਸਮਾਨ ਕੱਢਦੇ ਹਾਂਗੇ, ਹੈ ਨਾ, ਉੱਥੇ ਪਿਆ ਰਹਿੰਦਾ। ਮੈਂ ਕਿਹਾ ਚਲੋ ਸਾਰਾ ਇੱਕ ਵਾਰੀ ਆਪਣੀ ਜਗ੍ਹਾ 'ਤੇ ਧਰ ਦਈਏ ਇਹਨੂੰ, ਅਤੇ ਡਸਟਿੰਗ ਵਗੈਰਾ ਵੀ ਇੱਥੇ ਮੈਂ ਨਾਲ ਦੀ ਨਾਲ, ਮੈਂ ਕਿਹਾ ਚਲੋ ਬਾਅਦ ਜੀ ਵਿੱਚ ਕਰਦੇ ਹਾਂ ਵੀ ਪਹਿਲਾਂ ਕਿ ਨਾ ਝਾੜੂ ਲਗਾ ਦਈਏ। ਅਤੇ ਇੱਥੇ ਦੇਖੋ ਗਰਮੀ ਨਾਲ ਨਾ ਬਹੁਤ ਮੇਰਾ ਬੁਰਾ ਹਾਲ ਹੋਇਆ ਪਿਆ ਸੀਗਾ, ਇੰਨੀ ਗਰਮੀ, ਇੰਨੇ ਤਮਸ ਹੋਈ ਪਈ ਸੀ ਬਹੁਤ ਜ਼ਿਆਦਾ। ਹਾਂਜੀ, ਅਤੇ ਇੱਥੇ ਆਪਣੇ ਦੁੱਧ ਨੂੰ ਆ ਗਈ ਸੀ ਬਾਲੀ, ਅਤੇ ਮੈਂ ਬਰਤਨ ਵਗੈਰਾ ਇੱਥੇ ਘਰ 'ਤੇ ਸੀ, ਵੋਸ਼ ਬਰਤਨਾਂ ਦੀ ਮੈਂ ਕੋਈ ਵੀਡੀਓ ਨਹੀਂ ਲਈ ਹੈਗੀ, ਅਤੇ ਇੱਥੇ ਮੈਂ ਲੱਗ ਗਈ ਸੀ ਆਪਣਾ ਗੈਸ ਵਾਲੀ ਜਿਹੜੀ ਸਲੈਬ ਆ ਉਹ ਸਾਫ਼ ਕਰਨ, ਅਤੇ ਹੈ ਨਾ, ਚਾਹੇ ਜਿੰਨਾ ਮਰਜ਼ੀ ਆਪਾਂ ਨਾ ਸਵੇਰੇ ਬੋਝ ਬੋਝ ਕੇ ਕੰਮ ਕਰ ਲਈਏ, ਪਰ ਜਦੋਂ ਆਪਣੇ ਕੋਲ ਕਾਹਲ ਦਾ ਕੰਮ ਹੁੰਦਾ ਨਾ, ਫਿਰ ਆਪਣੇ ਤੋਂ ਬਹੁਤ ਜ਼ਿਆਦਾ ਇੱਧਰ ਉੱਧਰ ਚੀਜ਼ ਆ ਜਿਹੜੀ ਡੁੱਲਦੀ ਹੈ, ਮੇਰੇ ਤੋਂ ਤਾਂ ਬਹੁਤ ਜ਼ਿਆਦਾ ਹੁੰਦਾ। ਤੁਸੀਂ ਵੀ ਦੱਸਿਓ ਕਿੰਨਾ ਕਿੰਨਾ ਤੋਂ ਇਹ ਚੀਜ਼ ਹੁੰਦੀ ਆ, ਹੈ ਨਾ, ਅਤੇ ਜਦੋਂ ਕੋਈ ਕਾਹਲ ਹੋਵੇ ਵੀ ਤੂੰ ਕੋਈ ਨਾ ਕੰਮ ਸਿੱਧਾ ਹੋਣ ਦੀ ਜਾਏ, ਥੋੜ੍ਹਾ ਮੋਟਾ ਜਿਹੜਾ ਕੰਮ ਉਲਟ ਹੋਣ ਦੇ ਹੋਣ, ਤੰਦਰੁਸਤ ਹੋਵੋਗੇ। ਹਾਂਜੀ, ਟਾਈਮ ਹੋ ਗਿਆ ਤਕਰੀਬਨ 2 ਵੱਜ ਗਏ, ਬੱਚੇ ਆ ਗਏ ਨੇ ਸਕੂਲ ਤੋਂ, 2 ਬੇਟੀਆਂ ਆ ਗਈਆਂ, ਆਪਣੀ ਨੂਰ ਰਹਿ ਗਈ, ਅਤੇ ਇੱਧਰ ਇਹ ਵਾਲੀ ਜਿਹੜੀ ਆਪਣੇ ਫਰਾਕ ਕੱਲ੍ਹ ਸਟਿਚ ਕੀਤੀ ਸੀ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖੀ ਹੈ, ਇਹ ਆਪਣੀ ਸਿਲਾਈ ਕਰਨ ਲੱਗੀ ਸੀ। ਹਾਂਜੀ, ਉਦੋਂ ਮੈਂ, ਅਤੇ ਇਹ ਆਪਣੀ ਹੋ ਗਈ ਹੈ ਰੈਡੀ, ਥੋੜ੍ਹੀ ਜਿਹੀ ਜਸਟ ਤਰਪਾਈ ਰਹਿੰਦੀ ਸੀ, ਇਹ ਆਪਾਂ ਨੇ ਕਰਤੀ ਦੇਖੋ, ਅਤੇ ਫਾਈਨਲ ਲੁੱਕ ਇਹਦੀ ਮੈਂ ਤੁਹਾਨੂੰ ਨੀਚੇ ਰੱਖ ਕੇ ਦਿਖਾਊਂਗੀ ਬਾਅਦ 'ਚ, ਅਤੇ ਵੀ ਕਿੱਦਾਂ ਦੀ ਬਣੀ ਆ ਇਹ। ਅਤੇ ਇੱਧਰ ਆਪਾਂ ਨੇ ਰੱਖੀ ਹੈ ਚਾਹ ਬਣਨੀ, ਚਾਹ ਰੱਖ ਕੇ ਉੱਧਰ ਆਪਣਾ ਦੁੱਧ ਕੱਢ ਕੇ ਰੱਖਿਆ ਪਿਆ, ਕਿਉਂਕਿ ਨਾ ਗਰਮੀਆਂ ਖਰਾਬ ਹੋ ਜਾਂਦਾ, ਆਪਾਂ ਫਰਿੱਜ 'ਚ ਰੱਖ ਦਈਏ।
ਅਤੇ ਨਵਾਉਣ ਵਾਲੀ ਆਪਣੀ, ਅਤੇ ਇਹਦੇ ਦੇਖੋ ਇੰਨੇ ਸਾਰੇ ਕੱਪੜੇ ਧੋਤੇ, ਅੱਜ ਮੈਂ 2 ਤਾਰਾਂ ਭਰਤੀਆਂ, ਪਰਸ ਵਗੈਰਾ ਧੋਤਾ, ਉਹ ਵਾਲੀ ਵੀਡੀਓ ਮੈਂ ਨਹੀਂ ਬਣਾਈ, ਤੁਹਾਡੇ ਨਾਲ ਨਹੀਂ ਸ਼ੂਟ ਕੀਤੀ। ਅਤੇ ਆਪਾਂ ਹੁਣ ਕਰਦੇ ਆਪਣੀ ਨੂਰ ਦਾ ਵੇਟ, ਨੂਰ ਆਉਣ ਵਾਲੀ ਆ ਸਕੂਲ ਤੋਂ, ਇਹ ਮੈਂ ਕਰਨੀ ਇੱਕ ਸੂਟ ਦੀ ਕਟਿੰਗ। ਅਤੇ ਆਪਾਂ ਲੱਗਦੇ ਆਪਣੇ ਕੰਮ ਧੰਦੇ, ਬਣੇ ਰਹੋ ਤੁਸੀਂ ਆਪਣੀ ਵੀਡੀਓ ਦੇ ਨਾਲ। ਜਸ਼ਾ ਬੱਚੇ ਨਾ ਆਉਣ ਸਾਰ, ਬੱਚਿਆਂ ਦਾ ਆਹ ਕੰਮ ਹੁੰਦਾ ਦੇਖੋ, ਆਉਣ ਸਾਰ ਬੂਟ ਇੱਥੇ ਕੁਛ ਕੀਤੇ, ਇਹਨਾਂ ਦਾ ਐਂ ਉਤਾਰ ਕੇ ਰੱਖ ਦਿੰਦੇ ਨੇ ਜੀ। ਹਾਂਜੀ ਚਾਹ ਦੇਖੋ ਆਪਣੀ ਉਬਲ ਚੁੱਕੀ ਆ, ਅਤੇ ਆਪਾਂ ਇਹ 'ਚ ਪਾ ਦਿੰਦੇ ਹਾਂ ਦੁੱਧ। ਲਓ ਜੀ ਚਾਹ ਆਪਣੀ ਬਣ ਗਈ, ਥੋੜ੍ਹਾ ਟਾਈਮ ਆਪਾਂ ਇਹਨੂੰ ਵਾਲਾਂ ਵਗੈਰਾ ਦਬਾਉਂਦੇ ਹਾਂ। ਅਤੇ ਹਾਂਜੀ ਤੁਸੀਂ ਵੀ ਹੋ ਜਾਓ ਫਰੈਸ਼ ਹੋ। ਦੇਖੋ ਆਉਣ ਸਾਰ ਨਾ ਤਕਰੀਬਨ ਇਹਨੂੰ 15 ਮਿੰਟ ਹੋ ਗਏ, ਇੱਦਾਂ ਹੀ ਗੇੜੇ ਦਿੰਦੀ ਫਿਰਦੀ ਆ। ਅੱਧਾ ਦੀਦੀ ਆ ਗਈ, ਚੱਲ ਜਾ ਨਾ, ਚੱਲ ਚੱਲ ਚੱਲ। ਤਾਂ ਸੈਂਡ ਰੋਜ਼ ਦੀ ਸਾਈਡ ਉਤਾਰ ਕੇ ਸ਼ੂ ਚੱਕ ਲਿਆ ਆਪਣੇ। ਚਲੋ ਯਸ਼ ਨਾ ਕਿਉਂ, ਨਾ ਕਿਉਂ, ਨਾ ਕਿਉਂ, ਨਾ ਕਿਉਂ, ਫਿਰ ਨੂਰ ਲੈ ਆਇਆ। ਨਹੀਂ ਡੇਲੀ ਨਹੀਂ ਹੁੰਦਾ ਹੈਗਾ, ਡੇਲੀ ਥੋੜ੍ਹੀ ਸੈਂਡ ਧੋਂਦੇ ਹੁੰਦੇ ਆ। ਰੋਟੀ ਖਾਣੀ ਆ, ਰੱਖਦੇ ਨੇ, ਰੱਖੇ ਨਹੀਂ ਹੈਗੇ। ਚੱਕੋ ਯਸ਼ ਰੱਖੋ ਆਪਣੇ ਸ਼ੂ ਭਾਈ, ਆਪਣਾ ਆਪਣੇ ਕੰਮ ਕਰਿਆ ਕਰੋ। ਚਲੋ ਚਲੋ ਚਲੋ, ਆਹ ਦੇਖੋ ਸਾਡੇ ਇੱਧਰਲੀ ਸਾਈਡ ਦੇਖੋ ਗੇਟ ਦਾ ਕੀ ਹਾਲ ਹੋਇਆ, ਮੀਂਹ ਨਾਲ ਨਾ ਬਾਸਣ ਨਾਲ ਇੱਧਰਲੀ ਸਾਈਡ ਜਾਲ ਰੱਖਿਆ ਹੋਇਆ ਨਾ, ਅਤੇ ਪਰ ਉਹ ਜਾਲ ਹਲੇ ਪਾਇਆ ਨਹੀਂ, ਉਹਦੇ ਨਾਲ ਦੇਖੋ ਸਾਰਾ ਗੇਟ ਖਰਾਬ ਹੋ ਗਿਆ। ਅਤੇ ਸਾਹਿਬ ਜੀ ਦੀ ਕਾਰੀਗਰੀ ਦੇਖੋ, ਇਹਨਾਂ ਨੇ ਗੱਤਾ ਲਵਾ ਤਾ ਆਹ ਵਾਲਾ ਗੇਟ, ਜਿਹੜੀ ਉਹ ਆ ਨਾ ਪਲਾਈ ਇਹ ਵਾਲੀ ਨਵੀਂ ਲਗਵਾਉਣੀ ਆ, ਕਹਿੰਦੇ ਸੀ ਕਹਿੰਦੇ ਇੱਕ ਅੱਧੇ ਦਿਨ ਤੱਕ ਲੈ ਕੇ ਆਉਂਦੇ ਹਾਂ, ਪਰ ਉਹਨਾਂ ਟਾਈਮ ਕਹਿੰਦੇ ਹੁੰਦੇ ਆ ਨਾ ਵੀ ਚਲੋ ਕੋਈ ਗੱਲ ਨਹੀਂ ਕੰਮ ਸਾਰਨਾ ਆਪਾਂ ਨੇ। ਅਤੇ ਇਹ ਦੇਖੋ ਮਿਸਤਰੀਆਂ ਦੀ ਕਾਰੀਗਰੀ, ਅਤੇ ਇੱਧਰ ਦੇਖੋ ਆਹ ਵਾਲਾ ਸੂਟ ਮੈਂ ਤੁਹਾਨੂੰ ਲੱਗਦੀ ਸੀ ਦਿਖਾਉਣ, ਅਤੇ ਦੇਖੋ ਇਹ ਵਾਲੀ ਕੀਤੀ ਆ ਫਰਾਕ ਸਟਿੱਚ, ਪਰ ਜਦੋਂ ਸੂਟ ਆਇਆ ਨਾ ਬਿਲਕੁਲ ਵੀ ਇੱਦਾਂ ਨਹੀਂ ਸੀ ਲੱਗ ਰਿਹਾ ਵੀ ਇੰਨਾ ਸੋਹਣਾ ਬਣ ਕੇ ਤਿਆਰ ਹੋਊਗਾ। ਅਤੇ ਤੁਸੀਂ ਦੇਖੋ ਇਹ ਵਾਲੀ ਲੈਸ ਲਗਾਈ ਆ, ਲੈਸ ਨਾ ਹੀ ਦੂਜੇ ਨੂੰ ਲਗਾਈ, ਜਿਵੇਂ ਅੱਜ ਕੱਲ੍ਹ ਚੱਲੇ ਹੋਏ ਨੇ ਨਾ ਨੈੱਕ ਵਗੈਰਾ ਅੰਦਰਲੀ ਸਾਈਡ ਦੇ ਕੇ ਲੈਸ, ਫਿਰ ਉਹ ਬਣਾਈ ਆ। ਇਹਦੇ ਉੱਪਰ ਜੇ ਬਟਨ ਰੱਖੇ ਜਾਣ ਤਾਂ ਹੋਰ ਵੀ ਸੋਹਣੀ ਛੱਬ ਆ ਜਾਣੀ ਆ। ਅਤੇ ਆਹ ਦੇਖੋ ਇਹ ਨਾ ਲੈਸ ਆ ਜਿਹੜੀ ਆਹ ਵਾਲੀ ਪੱਲੇ 'ਤੇ ਲੱਗੀ ਹੋਈ ਸੀ ਨੀਚੇ ਆਹ ਵਾਲੇ ਸੂਟ ਦੇ, ਅਤੇ ਉਹ ਕਹਿੰਦੇ ਵੀ ਤੁਸੀਂ ਬਾਹਾਂ 'ਤੇ ਲਾ ਦਿਓ, ਪਰ ਬਾਹਾਂ 'ਤੇ ਬਹੁਤ ਦੇਖੋ ਘੱਟ ਆਉਣੀ ਸੀ, ਕਿਉਂਕਿ ਬਾਹਾਂ ਇਹਨਾਂ ਨੇ ਪਾਕਿਸਤਾਨੀ ਕਰਵਾਈਆਂ ਨੇ ਖੁੱਲੀਆਂ ਥੋੜ੍ਹੀਆਂ ਜਿਹੀਆਂ, ਅਤੇ ਇਸ ਲਈ ਮੈਂ ਜਿਹੜੀ ਇਹ ਲੈਸ ਆ ਇਹ ਆਪਣੇ ਆਹ ਵਾਲੀ ਬਾਡੀ ਦੇ ਉੱਪਰ ਰੱਖਤੀ, ਯਾਨੀ ਜਿਹੜੇ ਤਾਂ ਬਲ ਨੇ ਇਹ ਆਹ ਵਾਲੀ ਜਗ੍ਹਾ 'ਤੇ ਨੇ, ਅੱਧੀ ਉੱਪਰ ਆ ਗਈ ਅੱਧੀ ਨੀਚੇ ਆ ਗਈ। ਜੇ ਜ਼ਿਆਦਾ ਉੱਪਰ ਕਰਦੀ ਫਿਰ ਇਹਦੇ ਨਾਲ ਜੁੜ ਜਾਣੀ ਸੀ, ਉਹ ਸੋਹਣੀ ਨਹੀਂ ਸੀ ਲੱਗਣੀ। ਅਤੇ ਹਾਂਜੀ ਨਾਲ ਬਣਾਈ ਹੈ ਇਹਦੇ ਆਪਾਂ ਨੇ ਸਿੰਪਲ ਸਲਵਾਰ, ਪਾਕਿਸਤਾਨੀ ਸਲਵਾਰ ਬਣਾਈ ਹੈ ਇਹਦੀ, ਦੇਖੋ ਪਾਕਿਸਤਾਨੀ ਸਲਵਾਰ ਬਣਾਈ ਆ। ਛੋਟੀ ਛੋਟੀ ਜਿਹੀ ਮੂਰੀ, ਹੁਣ ਤਾਂ ਜਮੀਨ ਨਿੱਕੀ ਜਿਹੀ ਮੂਰੀ ਦਾ ਟਰੈਂਡ ਆ, ਦੇਖੋ ਤਕਰੀਬਨ ਇਹ 1 ਇੰਚ ਕੁ ਮੂਰੀ ਹੈਗੀ ਜਿਹੜੀ, 1 ਇੰਚ ਹੁੰਦੀ ਆ ਬਸ ਉੰਨੀ ਕੁ। ਅਤੇ ਦੇਖੋ ਕਿੰਨੀ ਸੋਹਣੀ ਲੁੱਕ ਬਣ ਕੇ ਹੋਈ ਆ ਤਿਆਰ। ਅਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਕਿੱਦਾਂ ਦੀ ਲੱਗੀ ਆ ਫਰੋਕ, ਕਿੱਦਾਂ ਦੀ। ਪਰ ਕਈ ਮੇਰੀਆਂ ਭੈਣਾਂ ਨੇ, ਕਈਆਂ ਨੇ ਤਾਂ ਇਹ ਦੇਖ ਲਈ ਹੋਣੀ ਆ, ਕਿਉਂਕਿ ਮੈਂ ਸ਼ੋਰਟਸ 'ਚ ਵੀ ਪਾਈ ਆ ਇਹ, ਪਰ ਮੈਂ ਕਿਹਾ ਚਲੋ ਇੱਕ ਵਾਰੀ ਆਪਾਂ ਬਲੌਗ 'ਚ ਵੀ ਦਿਖਾ ਦਈਏ ਵੀ ਕਿੱਦਾਂ ਦਾ ਆਪਾਂ ਨੇ ਜਿਹੜਾ ਸੂਟ ਆ ਰੈਡੀ ਕੀਤਾ ਵਾ। ਚਲੋ ਜੀ ਹੁਣ ਆਪਾਂ ਕਰਦੇ ਹਾਂ ਆਪਣੀ ਨੂਰ ਦਾ ਵੇਟ, ਅਤੇ ਫਿਰ ਮਿਲਦੇ ਹਾਂ ਜੀ। ਇੱਧਰ ਆਪਣੀ ਉਬਲ ਕੇ ਹੋ ਚੁੱਕਿਆ ਚਾਹ ਤਿਆਰ, ਅਤੇ ਆਪਾਂ ਚਾਹ ਪੀਏ ਅਤੇ ਆਪਾਂ ਇਹ ਨੂੰ ਦੇ ਦਈਏ। ਅਤੇ ਆ ਜਾਓ ਜੀ ਤੁਸੀਂ ਵੀ ਪੀ ਲਓ ਦੁਪਹਿਰ ਵਾਲੀ ਚਾਹ। ਲਓ ਜੀ ਨੂਰ ਆ ਗਿਆ ਆਪਣਾ ਸਕੂਲੋਂ, ਦੇਖੋ ਵਿਚਾਰੀ ਦਾ ਮੂੰਹ ਨੂੰ ਮੂੰਹ ਦਿਖਾ ਆਪਦਾ, ਮੈਂ ਵੀ ਖੜੀ ਖੜੀ ਬਾਹਰ ਗੜੀ ਚ ਹੋ ਗਈ। ਕਿਵੇਂ ਕਹਿ ਰਿਹਾ ਇਹ, ਹਾਏ ਹਾਏ
ਦੇਖੋ ਮੂੰਹ ਕਿਵੇਂ ਲਾਲ ਲਾਲ ਕਰਿਆ ਨੂਰ ਨੇ, ਹੈਨਾ। ਜੈਸਾ ਆ ਜਾ ਹੁਣ ਪੁੱਤ, ਕੀ ਲਿਖਿਆ ਛੋਟਾ ਕਰ ਲੈਣਾ ਕਰ। ਹਾਂਜੀ, ਇੱਥੇ ਬੱਚਿਆਂ ਨੂੰ ਚਾਹ ਪਾਣੀ ਪਿਲਾਉਣ ਤੋਂ ਬਾਅਦ ਮੈਂ ਲੱਗ ਗਈ ਸੀ ਆਪਣੇ ਕੰਮ 'ਤੇ। ਬੱਚੇ ਸਟੱਡੀ ਕਰਨ ਲੱਗ ਗਏ ਅਤੇ ਮੈਂ ਕਰਨ ਲੱਗੀ ਸੀ ਸੂਟਾਂ ਦੇ ਇੰਟਰਲੋਕ। ਕਿਹਨੂੰ ਲੈਣ ਜਾਣਾ? ਡੈਡੀ ਨੂੰ ਲੈਣ ਜਾਣਾ। ਕਿੱਥੋਂ ਲੈ ਗਿਆ ਉਹਨਾਂ ਡੈਡੀ ਨੂੰ, ਦੱਸ ਸਾਰਿਆਂ ਨੂੰ ਕਿੱਥੋਂ ਲੈਣ ਜਾਣਾ? ਹੈ ਟ੍ਰੇਨ ਤੋਂ, ਟ੍ਰੇਨ ਤੋਂ ਲੈਣ ਜਾਂਦਾ। ਚੰਗਾ ਜਾਓ, ਚਲੋ ਲਓ ਜੀ। ਨੂਰ ਚੱਲਿਆ ਆਪਣੇ ਵੱਡੇ ਡੈਡੀ ਨੂੰ ਲੈਣ ਵਾਸਤੇ। ਬਾਏ ਕਰਦੇ, ਬਾਏ ਤਾਂ ਕਰਦੇ।